ਤੁਸੀਂ ਵੈਸੇ ਦੇਖ ਹੀ ਲਿਆ ਹੋਣਾ ਪਹਿਲਾਂ ਸਿਨਮੈਟਿਕ ਥੋੜ੍ਹੇ ਬਹੁਤੇ ਹੈ ਨਾ, ਆਪਾਂ ਬਿਲਕੁਲ ਘੈਂਟ ਗੱਡੀ ਦਿਖਾਉਣੀ ਹੈ, ਬਾਈ ਨੇ ਨਵੀਂ ਲਿੱਤੀ ਹੈ, ਬਾਈ ਨਾਲ ਗੱਲਬਾਤ ਵੀ ਕਰਾਂਗੇ ਅਤੇ ਸਾਰੇ ਡਿਟੇਲ ਫੀਚਰ ਆਪਾਂ ਕਵਰ ਕਰਾਂਗੇ ਅਤੇ ਅੱਜ ਫਿਰ ਆਪਾਂ ਆਪਣਾ ਨਵਾਂ ਵਲੌਗ ਸ਼ੁਰੂ ਕਰਦੇ ਹਾਂ। ਸੋ ਗਾਇਜ਼ ਅੱਜ ਸਾਡੇ ਨਾਲ ਨੇ ਆਸ਼ੀਸ਼ ਬਾਈ ਜੀ, ਹੋਰ ਬਾਈ ਜੀ ਕੀ ਹਾਲ ਹੈ ਬਾਈ? ਠੀਕ ਠਾਕ ਹੋ? ਬਹੁਤ ਵਧੀਆ ਵੀਰੇ। ਬਾਈ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਫੋਰ ਯੋਰ ਨਿਊ ਕਾਰ, ਤਾਂ ਗੱਡੀ ਬਾਰੇ ਦੱਸੋ, ਗੱਡੀ ਹੈ ਕਿਹੜੀ ਹੈ ਯਾਰ? ਗੱਡੀ ਵੀਰੇ ਹੈਗੀ ਫੋਰਚੂਨਰ। ਓਕੇ, ਇਹ ਹੈਗੀ ਹੈ 22 ਮਾਡਲ ਹੈ ਨਾ, ਲੇਟੈਸਟ ਕਹਿ ਦਈਏ ਆਪਾਂ, ਆਟੋਮੈਟਿਕ। ਓਕੇ, 4x2। 4x2? ਹਾਂਜੀ। ਓਕੇ ਓਕੇ, ਤੇ ਇਹ ਤੁਸੀਂ ਗੱਡੀ ਦੇਖ ਸਕਦੇ ਹੋ। ਠੀਕ ਹੈ ਠੀਕ ਹੈ, ਗੱਡੀ 'ਚ ਚਲੋ ਪਹਿਲਾਂ ਆਪਾਂ ਫੋਰਚੂਨਰ ਨਾਲ, ਇਹ ਤੁਹਾਨੂੰ ਮੈਂ ਇੰਟਰਪਟ ਕਰ ਰਿਹਾ ਸੋਰੀ। ਠੀਕ ਹੈ, ਆਪਾਂ ਪਹਿਲਾਂ ਨਹੀਂ ਯਾਰ ਵੀ ਇਹੀ ਗੱਡੀ ਕਿਉਂ ਆਈ ਦਿਲ 'ਚ ਚੇਤੇ ਵੀ ਯਾਰ ਇਹੀ ਆਪਾਂ ਲੈਣੀ ਸੀ? ਟੋਇਟਾ ਦੀ ਬੈਸਟ। ਠੀਕ ਹੈ, ਉਹ ਤਾਂ ਕਹਿੰਦੇ ਆ ਤੁਸੀਂ ਜੇ ਰੈਸ਼ ਡਰਾਈਵਿੰਗ ਵੀ ਕਰਦੇ ਹੋ, ਹਾਂਜੀ ਹਾਂਜੀ, ਤਾਂ ਇਹਦੇ ਮੁਕਾਬਲੇ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਗੱਡੀ ਜੀ ਇੰਨਾ, ਮਤਲਬ ਕਹਿ ਦਈਏ ਪੰਜਾਬੀ ਧੱਕੜ ਗੱਡੀ ਹੈ ਨਾ, ਧੱਕੜ ਗੱਡੀ ਹੈ। ਤੇ ਟੋਇਟਾ ਤਾਂ ਟੋਇਟਾ ਹੀ ਹੈ ਸਿਰਫ, ਉਹਦਾ ਕੋਈ ਕੰਪੈਰੀਜ਼ਨ ਨਹੀਂ ਹੈਗਾ ਗੱਡੀ ਦਾ। ਤੇ ਇਸ ਤੇ ਪਹਿਲਾਂ ਵੀ ਕੋਈ ਟੋਇਟਾ ਰੱਖੀ ਹੈ? ਇਨੋਵਾ ਵੀਰੇ। ਓਕੇ ਹਾਂਜੀ, ਤੇ ਉਹਦੀ ਡਰਾਈਵ 'ਚ ਇਸ ਡਰਾਈਵ 'ਚ ਬਹੁਤ ਫਰਕ ਹੈ, ਬਹੁਤ ਫਰਕ ਹੈ। ਓਕੇ, ਬਹੁਤ ਫਰਕ ਹੈ, ਕਾਫੀ ਜ਼ਿਆਦਾ ਕਹਿ ਦਈਏ ਵੀ ਚਲੋ ਫੀਚਰ ਤਾਂ ਐਡਵਾਂਸ ਹੈਗੇ ਹੀ ਨੇ ਹਨਾ, ਵੀ ਉਹਦੇ ਨਾਲ ਹੋਰ ਵੀ ਫੀਚਰ ਵੀ ਐਡਵਾਂਸ ਹੈ, ਜਿਵੇਂ ਹੁਣ ਬਾਕੀ ਕੰਪਨੀਆਂ ਕਰ ਰਹੀਆਂ ਤਾਂ ਇਹਨਾਂ ਨੇ ਵੀ ਬਹੁਤ ਫੀਚਰ ਚੇਂਜ ਕਰੇ ਆ। ਜਿਵੇਂ ਤੁਸੀਂ, ਮੈਂ ਤੁਹਾਨੂੰ ਦਿਖਾਉਣਾ ਫੀਚਰ, ਜਿਵੇਂ ਹੁਣ ਤੁਸੀਂ ਆ ਆਪਾਂ ਲਾਈਟਸ ਤੋਂ ਹੀ ਸਟਾਰਟ ਕਰ ਲੈਂਦੇ ਹਾਂ ਨਾ, ਪ੍ਰੋਜੈਕਟਰ ਲੈਂਪਸ ਹੈ। ਓਕੇ, ਮਤਲਬ ਚਲੋ ਆਇਓ ਮੈਨੂੰ ਦੱਸੀ ਚਲੋ ਨਾਲ ਨਾਲ, ਲੋ ਹਾਈ ਇਨਬਿਲਟ ਹੈ, ਤੇ ਜਿਹੜੀ ਤੁਸੀਂ ਆ ਰਿੰਗ ਲਾਈਟ ਦੇਖ ਰਹੇ ਹੋ ਇਹ ਵਾਲੀ, ਹਾਂਜੀ, ਇਹ ਸਿਰਫ ਦਿਨ 'ਚ ਬਲੇਗੀ। ਓਕੇ, ਮਤਲਬ ਰਾਤ ਨੂੰ ਨਹੀਂ ਡਰਾਈਵਨ, ਜੇ ਤੁਸੀਂ ਕਾਰ ਡਰਾਈਵ ਕਰ ਰਹੇ ਹੋ ਤਾਂ ਇਹ ਬਲੂਗੀ ਨਹੀਂ। ਓਕੇ, ਨਾਈਟ ਟਾਈਮ ਨਹੀਂ ਬਲੂਗੀ? ਨਾਈਟ ਟਾਈਮ ਨਹੀਂ ਬਲੂਗੀ। ਓਕੇ, ਇਹ ਨਵਾਂ ਫੀਚਰ ਹੈ? ਹਾਂਜੀ। ਓਕੇ, ਇਹ ਪੁਰਾਣੀ ਫੋਰਚੂਨਰ 'ਚ ਨਹੀਂ ਸੀਗਾ। ਠੀਕ ਹੈ ਠੀਕ ਹੈ, ਤੇ ਨੀਚੇ ਵੀ ਪ੍ਰੋਜੈਕਟਰ ਨੇ, ਵਾਈਟ ਲਾਈਟਸ ਨੇ ਨੀਚੇ ਵੀ। ਅੱਛਾ, ਠੀਕ ਹੈ ਠੀਕ ਹੈ। ਤੇ ਯਾਰ ਲੁੱਕ ਵੀ ਕਹਿ ਦਈਏ ਅੱਗੇ ਤੋਂ ਬੜੀ ਅਗਰੈਸਿਵ ਲੁੱਕ ਬਣ ਗਈ ਹਨਾ, ਪਹਿਲਾਂ ਜਿਹੜੀ ਸ਼ੇਪ ਦੇਖੋਗੇ ਤੁਸੀਂ 2021 ਵਾਲੀ ਹਨਾ, ਉਹਦੇ ਨਾਲੋਂ ਐਜ਼ ਕੰਪੈਰੀਟਿਵ ਬਹੁਤ ਜ਼ਿਆਦਾ ਅਲੱਗ ਹੈ ਇਹ। ਠੀਕ ਹੈ ਠੀਕ ਹੈ ਠੀਕ ਹੈ, ਸੋਹਣੀ ਬਣ ਗਈ, ਸੋਹਣੀ ਬਣ ਗਈ। ਤੇ ਮੈਂ ਤੁਹਾਨੂੰ ਹੋਰ ਵੀ ਫੀਚਰ ਦਿਖਾਉਣਾ ਗੱਡੀ ਦੇ ਅੰਦਰ, ਬਹੁਤ ਜ਼ਿਆਦਾ ਫੀਚਰ ਪਾਤੇ ਟੋਇਟਾ ਨੇ। ਇੰਟੀਰੀਅਰ ਟੋਟਲੀ ਚੇਂਜ ਕਰ ਦਿੱਤਾ, ਟੋਟਲੀ ਚੇਂਜ ਹੈ। ਇਹਦੇ ਚ ਦੋ ਤਰ੍ਹਾਂ ਦਾ ਆਂਦਾ, ਓਕੇ, ਇੱਕ ਮੈਟ ਬਲੈਕ ਆਂਦਾ, ਠੀਕ ਹੈ, ਇੱਕ ਬਲੈਕ ਔਰ ਬਰਾਊਨ ਆਂਦਾ। ਓਕੇ ਠੀਕ ਹੈ, ਆਪਾਂ ਆਪਣੀ ਜੈੱਡ ਬਲੈਕ ਲਿਆ, ਆਪਣੀ ਜੈੱਡ ਬਲੈਕ, ਜੈੱਡ ਬਲੈਕ ਹੈ ਇਨਸਾਈਡ ਤੋਂ। ਓਕੇ ਓਕੇ, ਵਾਈਟ ਬਾਹਰੋਂ ਹੈ, ਜੈੱਡ ਅੰਦਰੋਂ, ਆਲਰਾਈਟ, ਬਲੈਕ ਹੈ। ਓਕੇ ਠੀਕ ਹੈ, ਚਲੋ ਆਪਾਂ ਦੇਖਦੇ ਹਾਂ ਫਿਰ। ਹਾਂਜੀ ਹਾਂਜੀ, ਆਜੋ ਇਹ ਮਤਲਬ ਇਸੀ ਮਾਡਲ ਚ ਆਂਦਾ ਹੈ ਜਾਂ ਇਸ ਤੋਂ ਜਿਹੜਾ ਨਹੀਂ, ਬੇਸ ਮਾਡਲ ਕਿਸੇ ਚ ਵੀ, ਇਹ ਤਾਂ ਤੁਹਾਡਾ, ਤੁਸੀਂ ਲਾ ਲਓ ਵੀ ਏਜੰਸੀ ਜਿਵੇਂ ਕਹਿੰਦੀ ਹੈ ਕਿ ਤੁਹਾਨੂੰ ਅਸੈਸਰੀ ਲੈਣੀਆਂ ਪੈਣੀਆਂ ਜੀ, ਹਾਂਜੀ ਹਾਂਜੀ, ਤਾਂ ਉਹ ਅਸੈਸਰੀ ਚੋਇਸ ਹੋ ਜਾਂਦੀ ਹੈ ਕਿ ਤੁਸੀਂ ਇਹ ਚੀਜ਼, ਮੈਨੂੰ ਇਹ ਚੀਜ਼ ਵਧੀਆ ਲੱਗੀ ਆਪਾਂ ਫਿਰ ਇਹ ਲਵਾ ਲਈ। ਠੀਕ ਹੈ ਠੀਕ ਹੈ ਠੀਕ ਹੈ, ਇੱਕ ਮੈਨੂੰ ਆਹ ਚੀਜ਼ ਬਹੁਤ ਇਹਦੀ ਵਧੀਆ ਲੱਗੀ ਜਿਵੇਂ ਤੁਸੀਂ ਦੇਖ ਸਕਦੇ ਹੋ ਨੀਚੇ। ਓਕੇ, ਜਿਹੜਾ ਟੋਇਟਾ ਟੋਇਟਾ ਲਿਖ ਕੇ ਆਉਂਦਾ ਇਹ ਵੀ ਮਤਲਬ ਯੂਨੀਕ ਜਿਹਾ ਲੱਗਦਾ ਬਹੁਤ ਜ਼ਿਆਦਾ। ਠੀਕ ਹੈ ਠੀਕ ਹੈ, ਗੱਡੀ ਦੇ ਅੰਦਰ ਮੈਨੂੰ ਦੱਸੋ ਹੁਣ ਇਹਦੇ ਫੀਚਰਸ ਇੰਟੀਰੀਅਰ ਦੇਖ ਸਕਦੇ ਹੋ, ਜਿਵੇਂ ਪੁਰਾਣੀ ਫੋਰਚੂਨਰ ਦਾ ਸੀਗਾ ਜਿਹੜਾ, ਠੀਕ ਹੈ ਹਨਾ, ਉਹਦੇ ਚ ਜਿਹੜੀ ਸੀਟਸ ਐਡਜਸਟੇਬਲ ਦੀ ਆਪਸ਼ਨ ਸੀਗੀ ਉਹ ਸਿਰਫ ਡਰਾਈਵਰ ਸਾਈਡ ਸੀਗੀ। ਠੀਕ ਹੈ ਠੀਕ ਹੈ, ਤੇ ਇਹਦੇ ਚ ਤੁਹਾਨੂੰ ਡਰਾਈਵਰ ਸਾਈਡ ਵੀ ਮਿਲੇਗੀ ਐਡਜਸਟੇਬਲ ਸੀਟ, ਤੇ ਕੰਡਕਟਰ ਸਾਈਡ ਵੀ ਮਿਲੇਗੀ ਐਡਜਸਟੇਬਲ। ਤੁਸੀਂ ਮਤਲਬ ਆਪਾਂ ਜਿਵੇਂ ਨੀਚੇ ਲੱਗਿਆ ਹੁੰਦਾ ਹੈ ਨਾ, ਇਹਦੇ ਰਾਈਟ ਸਾਈਡ ਤੇ ਤੁਹਾਨੂੰ ਉਧਰ ਲੈਫਟ ਸਾਈਡ ਤੇ ਮਿਲੇਗਾ, ਤੁਸੀਂ ਆਟੋ ਐਡਜਸਟ ਕਰ ਸਕਦੇ ਹੋ। ਠੀਕ ਹੈ ਠੀਕ ਹੈ ਠੀਕ ਹੈ, ਹਾਂਜੀ, ਤੁਹਾਨੂੰ ਰਿਮੋਟ ਮਿਲਿਆ ਹੋਇਆ ਉਧਰ। ਅੱਛਾ, ਇਹ ਰਿਮੋਟ ਬੇਸਡ ਹੈ? ਹਾਂਜੀ ਹਾਂਜੀ ਹਾਂਜੀ, ਤੇ ਵੈਂਟੀਲੇਟਡ ਸੀਟਸ ਹੈ ਦੋਨੋਂ। ਓਕੇ ਠੀਕ ਹੈ, ਤੇ ਇੱਥੋਂ ਤੁਸੀਂ ਵੈਂਟੀਲੇਟਸ ਕਰ ਸਕਦੇ ਹੋ। ਓਕੇ, ਅੱਛਾ, ਤੇ ਆਪਰੇਟ ਹੋਣੇ ਆ, ਆਪਰੇਟ ਕਰ ਸਕਦੇ ਹੋ, ਜਿਵੇਂ ਹੁਣ ਮੈਂ ਤੁਹਾਡਾ ਆਪਰੇਟ ਕਰਤਾ, ਇਹ ਮੈਂ ਆਪਣਾ ਆਪਰੇਟ ਕਰਦਾ। ਇਹ ਬ੍ਰੋ ਮੈਂ ਇੱਕ ਗੱਲ ਪੁੱਛਣੀ ਸੀ, ਇਹ ਸਾਰੀ ਸੀਟਸ 'ਚ ਹੈ ਜਾਂ ਫਰੰਟ 'ਚ? ਫਰੰਟਸ 'ਚ, ਫਰੰਟਸ 'ਚ ਆਉਂਦੇ ਨੇ। ਠੀਕ ਹੈ ਠੀਕ ਹੈ, ਹੁਣ ਤੁਸੀਂ ਮਹਿਸੂਸ ਕਰੋਗੇ ਵੀ ਹੈ ਨਾ। ਠੀਕ ਹੈ ਠੀਕ ਹੈ, ਤੇ ਇੱਕ ਚੀਜ਼ ਇਹਦੇ 'ਚ ਹੋਰ ਐਡ ਆਨ ਹੈ,
ਕਿ ਜਿਵੇਂ ਮੰਨ ਲਓ ਮੈਨੂੰ ਏਸੀ ਨਹੀਂ ਚਾਹੀਦਾ, ਹਾਂਜੀ ਠੀਕ ਹੈ, ਤੁਹਾਨੂੰ ਏਸੀ ਚਾਹੀਦਾ ਤਾਂ ਆਪਾਂ ਇਹਨੂੰ ਇੱਥੋਂ ਐਡਜਸਟ ਕਰ ਸਕਦੇ ਹਾਂ, ਇਹ ਸਿਰਫ ਔਰ ਸਿਰਫ ਤੁਹਾਡੇ ਸਾਈਡ ਦਾ ਏਸੀ ਚੱਲੇਗਾ, ਓਕੇ ਇਧਰੋਂ ਆਫ ਹੋ ਜਾਣਾ, ਇਧਰੋਂ ਆਫ ਕਰ ਸਕਦਾ ਮੈਂ, ਓਕੇ ਠੀਕ ਹੈ ਠੀਕ, ਜੇ ਮੈਨੂੰ ਏਸੀ ਨਹੀਂ ਚਾਹੀਦਾ ਤਾਂ ਮੈਂ ਏਸੀ ਬੰਦ ਕਰ ਸਕਦਾ, ਉਹ ਜਿਵੇਂ ਹੁਣ ਆਹ ਤੁਹਾਡੇ ਸਾਈਡ ਦਾ ਏਸੀ ਬੰਦ ਹੋ ਜਾਏਗਾ, ਜੀ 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 ਜੀ, ਠੀਕ ਹੈ, ਆਹ ਟੈਂਪਰੇਚਰ ਤੁਸੀਂ ਇੱਥੋਂ ਸੈੱਟ ਕਰ ਸਕਦੇ ਹੋ, ਓਕੇ, ਤੁਹਾਨੂੰ ਕਿੰਨਾ ਚਾਹੀਦਾ, ਇੱਧਰੋਂ ਮੈਂ ਆਪਣਾ ਟੈਂਪਰੇਚਰ ਸੈੱਟ ਕਰ ਸਕਦਾ, ਠੀਕ ਹੈ, ਕਿ ਮੈਨੂੰ ਕਿੰਨਾ ਟੈਂਪਰੇਚਰ ਚਾਹੀਦਾ, ਓਕੇ, ਜੇ ਮੈਂ ਐਡਵਾਂਸ ਫੀਚਰ ਹੈ, ਐਡਵਾਂਸ ਫੀਚਰ ਹੈ ਇਹਦੇ 'ਚ, ਓਕੇ ਓਕੇ ਓਕੇ, ਠੀਕ ਹੈ ਠੀਕ ਹੈ, ਅਤੇ ਹੋਰ ਤੁਸੀਂ ਦੇਖ ਸਕਦੇ ਹੋ ਜਿਵੇਂ ਹੁਣ ਪਹਿਲਾਂ ਪੈਡਲਸ ਆਉਂਦੇ ਸੀਗੇ, ਹਾਂਜੀ ਹੈ ਨਾ, ਇਹ ਬੇਸਿਕਲੀ ਆਉਂਦੇ ਸੀਗੇ ਗ੍ਰੇ, ਤਾਂ ਜਿਵੇਂ ਹੁਣ ਆਪਣਾ ਆਪਸ਼ਨਲ ਹੈ ਜੈੱਡ, ਤਾਂ ਤੁਹਾਨੂੰ ਹਰੇਕ ਚੀਜ਼ ਇੱਥੇ ਜੈੱਡ ਬਲੈਕ ਹੀ ਮਿਲੇਗੀ, ਬਰਾਊਨ ਵੀ ਕਰ ਸਕਦੇ ਹਾਂ, ਉਹ ਸਿਰਫ ਇਹ ਬਰਾਊਨ ਆ ਜਾਂਦਾ ਤੁਹਾਡਾ, ਪੈਡਲ ਸ਼ਿਫਟ ਚੇਂਜ ਹੋ ਜਾਂਦਾ, ਤੇ ਇੱਥੇ ਤੁਹਾਡਾ ਹੱਥ ਰੱਖਣ ਨੂੰ ਵਧੀਆ, ਮਤਲਬ ਈਜ਼ੀਲੀ, ਹੈ ਨਾ, ਇਹ ਵੀ ਕੁਸ਼ਨ ਟਾਈਪ ਆ ਗਿਆ, ਇਹ ਬਰਾਊਨ ਹੁੰਦਾ, ਇਹ ਬਲੈਕ ਹੈ, ਮਤਲਬ ਸੀਟ ਕਵਰ ਬਲੈਕ ਹੈ ਆਪਣੇ ਸਾਰੀ, ਓਕੇ ਓਕੇ, ਮਤਲਬ ਪੂਰੀ ਜੈੱਡ ਬਲੈਕ ਹੈ ਗੱਡੀ ਆਪਣੀ, ਓਕੇ ਓਕੇ ਓਕੇ, ਸਹੀ ਹੈ, ਵੈਸੇ ਵੀ ਯਾਰ ਇੰਟੀਰੀਅਰ ਵੀ ਬਹੁਤ ਸੋਹਣਾ ਲੱਗ ਰਿਹਾ ਹੈ ਨਾ, ਬਿਲਕੁਲ ਐਡਵਾਂਸ ਆ ਗਿਆ, ਇਹਦੇ 'ਚ ਇੱਕ ਕਮੀ ਕੀ ਸੀਗੀ, ਜਿਵੇਂ ਹੁਣ ਆਪਾਂ ਟੋਇਟਾ ਦਾ ਕਰਦੇ ਸੀਗੇ, ਜੀ ਜੀ ਜੀ, ਠੀਕ ਹੈ, ਟੋਇਟਾ ਦਾ ਕੀ ਸੀਗਾ, ਜਿਵੇਂ ਇਨੋਵਾ ਹੋ ਗਈ ਜੀ, ਜਾਂ ਤੁਹਾਡੀ ਫੋਰਚੂਨਰ ਹੋ ਗਈ, ਉਹਦੇ 'ਚ ਪਹਿਲਾਂ ਦੂਜਾ ਸਿਸਟਮ ਆਉਂਦਾ ਸੀਗਾ ਇੱਥੇ, ਵੀ ਤੁਸੀਂ ਟੱਚ ਕਰੋ, ਤੇ ਆਵਾਜ਼ ਵੱਧਦੀ ਸੀਗੀ, ਟੱਚ ਕਰੋ ਤੇ ਘਟਦੀ, ਉਹ ਪੁਰਾਣੀ ਵਾਲੀ ਚੇਂਜ ਕਰਤਾ, ਹਾਂਜੀ, ਓਕੇ ਓਕੇ ਓਕੇ, ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਵਧੀਆ ਲੱਗਦਾ ਇਹ ਵਾਲੀ ਚੀਜ਼, ਹੈ ਨਾ, ਉਹਦੇ ਨਾਲ ਕੀ ਟੱਚ ਹੀ ਕਰੀ ਜਾਓ ਬਾਰ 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 ਬਾਰ, ਠੀਕ ਹੈ ਠੀਕ, ਤਾਂ ਉਹ ਦਿੱਕਤ ਹੁੰਦੀ ਸੀਗੀ, ਓਕੇ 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 ਓਕੇ, ਤੇ ਹੋਰ ਦੱਸੋ ਹੋਰ ਫੀਚਰ, ਮੈਨੂੰ ਲੱਗਦਾ ਇਹ ਲਾਈਟਸ ਵਗੈਰਾ ਵੀ ਚੇਂਜ, ਇਹ ਨਹੀਂ ਵੀਰੇ, ਇਹ ਕੰਪਨੀ ਫਿਟਡ ਹੀ ਹੈ, ਨਹੀਂ ਨਹੀਂ, ਇਹ ਇਸ ਮਾਡਲ ਚ ਆਈਆਂ ਨੇ, ਇਹ ਸਭ ਚ ਵਾਈਟ ਹੁੰਦੀਆਂ, ਓਕੇ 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 ਓਕੇ, ਠੀਕ ਹੈ ਠੀਕ ਹੈ, ਵੈਸੇ ਸੀਟਾਂ ਦਾ ਕੰਫਰਟ ਜ਼ੋਨ ਵੀ ਨੈਕਸਟ ਲੈਵਲ ਹੋਇਆ ਹੈ ਨਾ ਇਸ 'ਚ, ਤੁਸੀਂ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੀ 2021 ਮਾਡਲ ਹੈ ਫੋਰਚੂਨਰ, ਤੁਸੀਂ ਉਹਦੇ 'ਚ ਬੈਠੇ ਹੋ ਪਿੱਛੇ, ਜੇ ਤੁਸੀਂ ਰੈਗੂਲਰਲੀ 2 to 3 ਘੰਟੇ ਵੀ ਬੈਠ ਗਏ ਤਾਂ ਤੁਸੀਂ ਕਹਿਣਾ ਕਿ ਯਾਰ ਨਹੀਂ ਮੈਂ ਪਿੱਛੇ ਬੈਠਣਾ ਹੀ ਨਹੀਂ, ਓਕੇ, ਤੁਸੀਂ ਇਹਦੇ 'ਚ 2 ਛੱਡੋ 4 ਘੰਟੇ ਬੈਠੋ, ਤੁਹਾਨੂੰ ਮਹਿਸੂਸ ਨਹੀਂ ਹੋਊਗਾ ਕਿ ਤੁਸੀਂ ਕਿਸੇ ਹਾਰਡ ਸੀਟ 'ਤੇ ਬੈਠੇ ਹੋ, ਬਹੁਤ ਫਰਕ ਹੈ, ਇਹ ਇਹ ਚੀਜ਼ ਦੀ ਮਤਲਬ ਪਰਖੀ ਹੋਈ ਗੱਲ ਹੈ, ਜਿਵੇਂ ਅਸੀਂ ਟ੍ਰਿਪ ਕੱਢਿਆ ਸੀ ਤਾਂ ਪਿੱਛੇ ਬੈਠ ਕੇ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਇੱਕ ਕਹਿ ਜੇ ਕੰਫਰਟ ਜ਼ੋਨ ਨੈਕਸਟ ਲੈਵਲ ਹੀ ਹੋ ਗਿਆ ਹੈ ਨਾ, ਕੰਫਰਟ ਜ਼ੋਨ ਲਾ ਲਓ ਵੀ ਪਿੱਛੇ ਵਾਲੇ ਬੰਦੇ ਜਿਵੇਂ ਕੰਫਰਟ ਨਹੀਂ ਸੀਗੇ, ਹੁਣ ਉਹ ਵੀ ਨਾਰਮਲੀ ਜਿਵੇਂ ਆਪਾਂ ਅੱਗੇ ਬੈਠੇ ਆ ਉਵੇਂ ਆਪਾਂ ਪਿੱਛੇ ਬੈਠੇ, ਤੇ ਬਈ ਇੱਕ ਹੋਰ ਗੱਲ, ਇਹਦਾ ਦਾ ਸਾਊਂਡ ਸਿਸਟਮ ਕਿਵੇਂ ਹੈ? ਸਾਊਂਡ ਸਿਸਟਮ ਵੀਰੇ ਵਧੀਆ ਹੀ ਆ, ਦੇਖੋ ਹੁਣ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਣਾ ਸੌਂਗ, ਤੁਸੀਂ ਆਪੇ ਹਿਸਾਬ ਲਾ ਲਿਓ, ਠੀਕ ਹੈ ਨਾ, ਭਾਈ ਕਹਿ ਦੀਏ ਮਤਲਬ ਮਿਊਜ਼ਿਕ ਸਿਸਟਮ ਦਾ ਪੂਰਾ ਨੈਕਸਟ ਲੈਵਲ ਹੈ, ਪੂਰਾ ਪੂਰਾ ਵੀਰੇ, ਤੇ ਇੱਕ ਕਹਿ ਦੀਏ ਨਾ ਵੀ ਜਿਹੜੀ ਮੈਕਸੀਮਮ ਜੇ ਆਪਾਂ ਇਹਦੀ ਵੋਇਸ ਕਰਦੇ ਹਾਂ ਹੈ ਨਾ, ਨਹੀਂ ਹੋਰ ਡਿਵਾਈਸਿਸ 'ਚ ਹੋ ਗਿਆ, ਹੋਰ ਗੱਡੀਆਂ 'ਚ ਹੋ ਗਿਆ ਹੈ ਨਾ, ਵੀ ਘਟਣ ਲੱਗ ਜਾਏ, ਫਟਣ ਲੱਗ ਜਾਂਦੀ ਆਵਾਜ਼ ਹੈ ਨਾ, ਇਸ 'ਚ ਨਹੀਂ ਹੈਗਾ, ਉਹੀ ਹੈ ਨਾ ਜੀ, ਕੁਆਲਿਟੀ ਬੇਸਡ ਹੋ ਜਾਂਦਾ, ਪੱਕੀ ਗੱਲ ਹੈ, ਕਿਹੜੀ ਕੰਪਨੀ ਦੇ ਸਪੀਕਰਸ ਨੇ ਤੇ ਕਿਵੇਂ ਕੰਪਨੀ ਨੇ ਉਹਨੂੰ ਇੰਸਟਾਲ ਕੀਤੇ ਹੋਏ ਨਾ, ਵੀ ਵਧੀਆ ਕਰੇ ਹੋਏ ਇੱਕ ਨੇ, ਉਹ ਚੀਜ਼ ਹੈ ਕਿ ਜਿਵੇਂ ਹੁਣ ਤੁਸੀਂ ਨੋਰਮਲੀ ਆਪਾਂ ਗਾਣੇ ਸੁਣਦੇ ਹਾਂ ਕੁਛ ਵੀ ਕਰਦੇ ਹਾਂ ਤਾਂ ਨੋਰਮਲੀ ਬੰਦਾ ਕਿਹਾ 20 ਦੀ ਆਵਾਜ਼ ਕਰ ਲੂਗਾ, ਤੁਸੀਂ ਇਹਦੀ ਮੈਕਸੀਮਮ ਹੈਗੀ ਹੈ 65 ਦੀ, ਤੁਸੀਂ 65 ਦੇ ਕਰਕੇ ਸੁਣ ਲਓ, ਤੁਹਾਨੂੰ ਆਵਾਜ਼ ਨਹੀਂ ਫਟੀ, ਪੱਕੀ ਗੱਲ ਹੈ, ਨਾਲੇ ਉਹ ਪ੍ਰੋਪਰ ਫੀਲ ਆ ਰਹੀ ਬੀਟ ਦੀ ਵੀ ਹੈ ਨਾ, ਵੀ ਪ੍ਰੋਪਰ ਉਹ ਹੈ ਤਾਂ ਵੀ ਬਿਲਕੁਲ ਉਹ ਤੁਸੀਂ ਅਡਜਸਟਮੈਂਟ ਕਰ ਸਕਦੇ ਹੋ, ਉਹਦੇ 'ਚ ਕਾਫੀ ਆਪਸ਼ਨਸ ਹੈ ਵੀ ਤੁਸੀਂ ਬੇਸ ਜ਼ਿਆਦਾ ਚਾਹੀਦਾ ਤੁਹਾਨੂੰ ਜਾਂ ਟਵਿੱਟਰ ਚਾਹੀਦਾ ਜਾਂ ਸਾਰਾ ਇਹਦੇ 'ਚ। ਚਲੋ ਆਪਾਂ ਹੁਣ ਐਂ ਕਰਦੇ ਬਾਹਰ ਚੱਲਦੇ ਹਾਂ, ਹੋਰ ਇੱਕ ਅੱਧੇ ਜਿਹੜੇ ਫੀਚਰ ਹੈਗੇ ਨੇ ਕਵਰ ਕਰਦੇ ਹਾਂ, ਹੋਰ ਦਿਖਾਣਾ ਜਿਵੇਂ V6 ਇੰਜਨ ਨਵੇਂ ਆਏ ਆ ਨਾ ਜੀ, ਤਾਂ ਇਹਦੇ 'ਚ ਇੱਕ ਫੀਚਰ ਹੋਰ ਹੈ, ਓਕੇ, ਕਿ ਜਿਵੇਂ ਆਪਾਂ ਟੈਂਕ ਫੁੱਲ ਕਰਾਉਂਦੇ ਹਾਂ, ਠੀਕ ਹੈ ਠੀਕ ਹੈ, ਤਾਂ ਇਹਦਾ ਇਹਦੇ 'ਚ ਇੱਕ ਬਟਨ ਲੱਗਿਆ ਹੋਇਆ, ਓਕੇ, ਉਹਨੂੰ ਪ੍ਰੈਸ ਕਰਨਾ ਪੈਂਦਾ ਫੁੱਲ ਕਰਾਉਣ ਤੋਂ ਬਾਅਦ। ਅੱਛਾ, ਪ੍ਰੈਸ ਕਰਨਾ ਪੈਂਦਾ, ਉਹਦਾ ਮੇਨ ਕਾਰਨ ਕੀ ਹੈ? ਉਹਦਾ ਮੇਨ ਕਾਰਨ ਇਹ ਹੈ ਵੀਰੇ, ਨਹੀਂ ਤਾਂ ਗੱਡੀ ਜਿਵੇਂ ਆਪਾਂ ਕਹਿੰਦੇ ਨੇ ਹਵਾ ਲੈ ਜਾਂਦੀ ਹੈ, ਉਹ ਕੰਮ ਹੁੰਦਾ। ਅੱਛਾ ਅੱਛਾ, ਹਾਂਜੀ, ਚਲੋ ਆਪਾਂ ਦੇਖਦੇ ਹਾਂ। A few inches later. ਬਈ ਹੋਆ ਕਿਹੜਾ ਫੀਚਰ ਹੈ ਤੁਸੀਂ ਦੱਸ ਰਹੇ ਸੀਗੇ? ਆ ਬਟਨ ਹੈ ਜਿਵੇਂ ਆਪਾਂ ਟੈਂਕ ਫੁੱਲ ਕਰਾਉਂਦੇ ਆ। ਓਕੇ ਓਕੇ ਓਕੇ,
ਤਾਂ ਆਪਾਂ ਨੂੰ ਪ੍ਰੈਸ ਕਰਨਾ ਪੈਂਦਾ। ਅੱਛਾ, ਇਹ ਆਇਲ ਕਲੀਨਰ ਕੁਛ ਫੀਚਰ ਹੈ, ਮਤਲਬ ਹੈ ਨਵਾਂ ਹੀ ਹੈ ਮੈਨੂੰ, ਹਜੇ ਇੰਨੀ ਨੌਲੇਜ ਨਹੀਂ ਹੈ, ਮਤਲਬ ਹੌਲੀ ਹੌਲੀ ਪਤਾ ਲੱਗੂ। ਬਾਕੀ ਇਹਦੀ ਸਾਰਾ ਇੱਥੇ ਐਕਸਪਲੇਨ ਕਰਿਆ ਹੋਇਆ ਇਹਨਾਂ ਨੇ ਵੀ ਕੀ ਅਟ੍ਰੈਕਟਿਵ ਹੈ। ਪੂਰੀ ਅਟਰੈਕਟਿਵ ਇੱਕ ਨੰਬਰ ਹੈ ਨਾ। ਸੋ ਗਾਇਜ਼ ਤੁਸੀਂ ਦੇਖ ਸਕਦੇ ਹੋ ਨਾ, ਇਹ ਕਹਿ ਦਈਏ ਵੀ ਲੁੱਕ 'ਚ ਚਾਰ ਚੰਦ ਲੱਗ ਜਾਂਦੇ ਆ ਜਦੋਂ ਇਹ ਚੀਜ਼ ਰਾਤ ਨੂੰ ਦਿਖਦੀ ਹੈ ਨਾ, ਅਤੇ ਉੱਤੋਂ ਹੈ ਗੱਡੀ ਉੱਚੀ ਕਰਕੇ ਇਹਦੀ ਲੁੱਕ ਵੀ ਪੂਰੀ ਐਨ ਘੈਂਟ ਲੱਗਦੀ ਹੈ ਇੱਕ ਨੰਬਰ। ਅਤੇ ਬਾਈ ਤੁਸੀਂ ਜਿਹੜੀ ਲਾਈਟਸ ਦੀ ਗੱਲ ਕਰਦੇ ਸੀ ਫਰੰਟ ਵਾਲੀ, ਉਹਦੇ ਬਾਰੇ ਵੀ ਦੱਸੋ ਕੁਛ ਯਾਰ। ਜਿਹੜਾ ਫਰੰਟ ਦਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਹਾਂਜੀ ਹੈ ਨਾ, ਜਿਵੇਂ ਰਿੰਗ ਲਾਈਟਸ ਹੋ ਗਈਆਂ, ਇਹ ਤੁਹਾਨੂੰ ਮੈਂ ਜਿਵੇਂ ਦੱਸਿਆ ਇਹ ਦਿਨ 'ਚ ਹੀ ਚੱਲਦੀਆਂ। ਠੀਕ ਹੈ ਠੀਕ ਹੈ ਠੀਕ ਹੈ। ਅਤੇ ਜਿਹੜੇ ਪ੍ਰੋਜੈਕਟਰਸ ਹੈ ਹੁਣ ਤੁਸੀਂ ਦੇਖੋ, ਆਹ ਨਵਾਂ ਐਡ ਕਰਿਆ ਇਹਨਾਂ ਨੇ, ਪਹਿਲਾਂ ਇਹ ਨਹੀਂ, ਪਹਿਲਾਂ ਇਹ ਇੱਥੇ ਸੀਗਾ ਛੋਟਾ ਜਿਹਾ, ਮਤਲਬ ਤਿੰਨ ਚਾਰ ਡੋਟਸ ਬਣਾ ਕੇ ਦਈਆਂ ਹੋਈਆਂ ਸੀਗੇ, ਹੁਣ ਨੀਚੇ ਹੋ ਗਿਆ। ਓਕੇ, ਉੱਪਰ ਜਿਵੇਂ ਪ੍ਰੋਜੈਕਟਰ ਲੈਂਪ ਦਾ ਹੈਗਾ ਹੀ ਹੈਗਾ, ਤੇ ਪਲੱਸ ਨੀਚੇ ਵੀ ਐਚ ਆਈ ਡੀ ਹੈ। ਠੀਕ ਹੈ ਠੀਕ ਹੈ ਠੀਕ ਹੈ। ਤੇ ਬਈ ਮੈਨੂੰ ਐਂ ਦੱਸੋ, ਜਿਵੇਂ ਹਨਾ ਇਹ ਲਾਈਟਾਂ ਜਿਹੜੀ ਤੁਸੀਂ ਕਹਿ ਰਹੇ ਸੀ ਵੀ ਇੰਡੀਕੇਟਰ ਵਾਲੀਆਂ ਹਨਾ, ਉਹਦੀ ਦੱਸੋ। ਜਿਵੇਂ ਹੁਣ ਇੰਡੀਕੇਟਰ ਵਾਲਾ ਮੈਂ ਤੁਹਾਨੂੰ ਦੱਸਿਆ ਸੀਗਾ, ਪਹਿਲਾਂ ਵਾਈਟ ਸੀਗਾ। ਓਕੇ, ਠੀਕ ਹੈ, ਤਾਂ ਆਪਾਂ ਇੰਡੀਕੇਟਰ ਚਲਾਏ ਤਾਂ ਉਹ ਡਿੱਗੀ ਜਿਵੇਂ ਮੰਨ ਲਓ ਆਪਾਂ ਬੰਦ ਕਰਦੇ ਆ, ਵੀ ਆਪਾਂ ਉੱਪਰੋਂ ਐ ਕਰਦੇ ਆ, ਉਹ ਚੀਜ਼ ਨੀ ਆ। ਤੁਸੀਂ ਬਟਨ ਦੱਬੋ ਆਰਾਮ ਨਾਲ ਡਿੱਗੀ ਆ ਕੇ ਉਹਦਾ ਬੰਦ। ਓਕੇ, ਇਹ ਆਟੋਮੈਟਿਕ ਹੈ, ਆਟੋਮੈਟਿਕ ਹੈ। ਚਲੋ ਆਪਾਂ ਬੈਕ ਤੇ ਆਨੇ ਆ। ਤੇ ਬ੍ਰੋ ਮੈਨੂੰ ਇੱਕ ਗੱਲ ਦੱਸਿਓ, ਔਨ ਕਿਵੇਂ ਹੁੰਦੀ ਹੈ ਇਹ, ਇਹਦੇ ਬਾਰੇ ਦੱਸਿਓ। ਨੋਰਮਲੀ ਵੀਰੇ ਬਸ, ਅੱਛਾ ਉਰੇ ਹੈਗਾ ਇਹ ਬਟਨ ਹੈ, ਹਾਂਜੀ, ਤੇ ਉਹ ਆਪੇ ਉੱਪਰ ਚਲੇ ਜਾਏਗੀ। ਅੱਛਾ, ਹਾਂਜੀ, ਠੀਕ ਹੈ ਠੀਕ ਹੈ। ਇਹ ਕੁਛ ਐਡ ਆਨ ਬਾਅਦ ਚ ਤਾਂ ਨਹੀਂ ਕਰਵਾਇਆ? ਨਹੀਂ ਨਹੀਂ, ਬੇਸਿਕ ਹੈ ਇਹ, ਨੋਰਮਲੀ ਆਂਦੀ ਹੈ। ਠੀਕ ਹੈ, ਜਿਵੇਂ ਹੁਣ ਮੰਨ ਲਓ ਮੈਂ ਆ ਬਟਨ ਦੱਬਤਾ, ਹਾਂਜੀ, ਠੀਕ ਹੈ, ਹੁਣ ਮੰਨ ਲਓ ਮੈਂ ਇੱਥੇ ਖੜ ਗਿਆ ਆ ਕੇ। ਓਕੇ, ਅੱਛਾ ਵੀ ਰੁਕ ਜਾਣੀ ਹੈ, ਇਹ ਨਹੀਂ ਹੈਗਾ ਵੀ ਬੰਦ ਹੋ ਜਾਣੀ ਹੈ, ਇਹ ਇੱਥੇ ਰੁਕ ਜਾਏਗੀ, ਤੇ ਇੱਥੇ ਮੈਂ ਹੁਣ ਇਹਨੂੰ ਬਟਨ ਦੱਬੂਗਾ, ਇਹ ਵਾਪਸ ਚਲੇ ਜਾਏਗੀ ਉੱਪਰ। ਅੱਛਾ, ਚਲੋ, ਤਾਂ ਬਹੁਤ ਕਹਿ ਦਈਏ ਐਡਵਾਂਸ ਫੀਚਰ, ਐਡਵਾਂਸ ਹੈ। ਤੇ ਨੋਰਮਲੀ ਆਪਾਂ ਜਿਵੇਂ ਬੰਦ ਕਰਦੇ ਹਾਂ ਇਹਨੂੰ, ਇੱਕ ਤਾਂ ਆਪਾਂ ਨੂੰ ਐਂ ਮਾਰਨਾ ਪੈਂਦਾ, ਕੋਈ ਲੋੜ ਨਹੀਂ ਹੈ, ਆਪਣੇ ਆਪ ਆਟੋਮੈਟਿਕਲੀ ਨੀਚੇ ਜਾਏਗੀ, ਆਰਾਮ ਨਾਲ ਆਟੋਮੈਟਿਕਲੀ ਬੰਦ ਹੋ ਜਾਏਗੀ। ਓਕੇ, ਮਤਲਬ ਕਲੋਜ਼ ਹੋ ਗਈ, ਫੁੱਲੀ ਲੌਕ ਹੋ ਚੁੱਕੀ ਹੈ। ਪਹਿਲਾਂ ਪੂਰੀ ਬੰਦ ਹੋਈ, ਪਹਿਲਾਂ ਲੋਕੀ ਕੀ ਕਰਦੇ ਸੀ, ਧੱਕਾ ਕਰ ਲਾ ਜਾਂਦੇ ਸੀ, ਜਿਹਨਾਂ ਨੂੰ ਜਾਣ ਨੂੰ ਨਹੀਂ ਸੀ ਪਤਾ ਹੁੰਦਾ ਹਨਾ, ਉਹ ਚੀਜ਼ ਹੈ ਜੀ। ਠੀਕ ਹੈ, ਇਹ ਫੀਚਰ ਹੈ ਗੱਡੀ ਦੇ। ਓਕੇ, ਤੇ ਤੁਸੀਂ ਦੇਖ ਹੀ ਲਿਆ। ਓਕੇ ਓਕੇ ਓਕੇ, eventually so bhai mainu oh last feature dasso tusi jehda tuhanu kehne lagya si kehda keh rahe si na tuhanu dassna bhull gaya ji main hun basically 2021 model ch ji sensor sirf piche sige fortuner de okay 2022 ch sensor add on hoye hai front de vi sensor ne ide acha back te ta hor gal bro mainu ik hor dasso ਚਲੋ ਕਈ ਬੰਦੇ ਐਵੇਂ ਹੁੰਦੇ ਵੀ ਆਪਾਂ ਸੈਂਸਰਸ ਦੀ ਗੱਲ ਕਰ ਰਹੇ ਹਾਂ ਨਾ, ਵੀ ਉਹਨਾਂ ਨੂੰ ਇਹ ਨਹੀਂ ਪਤਾ ਸੈਂਸਰ ਹੈ ਕਿਸ ਚੀਜ਼ ਦੇ, ਉਹਦੇ ਬਾਰੇ ਜਾਣਨ ਪਾਓ। ਸੈਂਸਰ ਵੀਰੇ ਜਿਵੇਂ ਹੁਣ ਮੰਨ ਲਓ ਬੇਸਿਕਲੀ ਤੁਸੀਂ ਗੱਡੀ ਬੈਕ ਕਰ ਰਹੇ ਹੋ, ਠੀਕ ਹੈ, ਤਾਂ ਉਹ ਅੰਦਰ ਤੁਹਾਨੂੰ ਮਤਲਬ ਸਾਊਂਡ ਰਹੇਗੀ, ਬੀਪ ਕਰੇਗੀ ਕਿ ਬਾਈ ਪਿੱਛੇ ਇੰਨਾ ਡਿਸਟੈਂਸ ਰਹਿ ਗਿਆ, ਠੀਕ ਹੈ ਨਾ। ਉੱਥੇ ਆਉਂਦਾ ਗ੍ਰੀਨ, ਯੈਲੋ, ਰੈੱਡ। ਓਕੇ, ਠੀਕ ਹੈ, ਜੇ ਤੁਸੀਂ ਬਿਲਕੁਲ ਕੋਲ ਆ ਗਏ ਤਾਂ ਤੁਹਾਡਾ ਰੈੱਡ ਸਿਗਨਲ ਹੋ ਜਾਏਗਾ, ਸੇਮ ਐਵੇਂ ਫਰੰਟ 'ਚ ਵੀ ਹੈ ਨਾ, ਫਰੰਟ ਤੇ ਮੈਂ ਤੁਹਾਨੂੰ ਦਿਖਾਉਣਾ। ਓਕੇ, ਸੇਮ ਐਵੇਂ ਹੀ ਫਰੰਟ ਤੇ ਆ, ਤੇ ਇਹ ਸੈਂਸਰ ਐਡ ਆਨ ਹੋਏ ਆ 2022 ਮਾਡਲ। ਅੱਛਾ, 22 'ਚ ਮਤਲਬ ਇਹਨਾਂ ਨੇ ਐਡਵਾਂਸ 'ਚ ਕਰਤੇ ਇਹ ਕੰਮ ਹੈ ਨਾ। ਤੁਸੀਂ ਹੁਣ ਹੁਣ ਤੁਸੀਂ ਕਹੋਗੇ ਵੀ ਇਹਦੇ ਸੈਂਸਰ ਕਿੱਥੇ ਆ, ਹੈ ਨਾ, ਇਹਦੇ ਸੈਂਸਰ ਆ ਹੈ। ਅੱਛਾ, ਇਹ ਜਿਹੜਾ ਡਾਟ ਲੱਗਿਆ ਹੋਇਆ ਹੈ ਨਾ, ਠੀਕ ਹੈ ਠੀਕ ਹੈ ਠੀਕ ਹੈ, ਬਟਨ ਹੈ ਜਿਹੜਾ, ਇਹ ਮਤਲਬ ਜੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਹੀ ਦਿਖਣਗੇ, ਮਤਲਬ ਇਹ ਇਨਫਿਨਿਟੀ ਕਰਤੇ, ਜਿਵੇਂ ਹੁਣ ਬੰਦਾ ਦੂਰੋਂ ਖੜਾ ਹੈ, ਮਤਲਬ ਕਿ ਅਨਨੋਨ ਬੰਦੇ ਨੂੰ ਤਾਂ ਪਤਾ ਹੀ ਨਹੀਂ ਚੱਲਣਾ ਹੈ ਨਾ ਇਸ ਚੀਜ਼ ਦਾ, ਉਹ ਚੀਜ਼। ਓਕੇ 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 ਓਕੇ, ਜਿਵੇਂ ਕੋਈ ਤੁਹਾਡਾ ਧਿਆਨ ਅੰਦਰ ਇੱਧਰ ਉੱਧਰ ਹੈ ਨਾ, ਤੁਸੀਂ ਜਾ ਰਹੇ ਹੋ, ਠੀਕ ਹੈ, ਨੋਰਮਲੀ ਤੁਹਾਡੇ ਅੱਗੇ ਕੋਈ ਚੀਜ਼ ਆ ਗਈ ਤਾਂ ਉਹ ਬੀਪ ਕਰ ਦੇਗਾ ਉਸ ਟਾਈਮ ਤੁਹਾਨੂੰ, ਮਤਲਬ ਤੁਸੀਂ ਵੀ ਅਵੇਅਰ ਹੋ ਜਾਂਦਾ ਬੰਦਾ ਨਾ ਵੀ ਯਾਰ ਵੀ ਕੁਛ ਆ ਰਿਹਾ ਹੈ ਨਾ। ਠੀਕ ਹੈ ਬਾਈ, ਤੇ ਬਾਈ
ਗੱਡੀ ਪੂਰੀ ਫੁੱਲੀ ਲੋਡਡ ਹੈ ਨਾ ਵੀ ਕਹਿ ਦਈਏ ਬਹੁਤ ਚੀਜ਼ਾਂ ਨੇ ਇਸ 'ਚ ਹੈ ਨਾ ਬੈਠੋ ਵਿੱਚ ਮੈਂ ਤੁਹਾਨੂੰ ਗੇੜਾ ਮਾਰ ਕੇ ਲਿਆਉਣਾ ਨਾ ਨਾ ਸ਼ੋਰ ਆਪਾਂ ਗੇੜੇ ਵੀ ਲਵਾਂਗੇ ਠੀਕ ਹੈ ਅਤੇ ਗਾਇਜ਼ ਮੈਨੂੰ ਤੁਸੀਂ ਦੱਸਿਓ ਵੀ ਤੁਹਾਨੂੰ ਮੇਰਾ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ ਕਿਉਂਕਿ ਬਾਈ ਨੇ ਬੜੀ ਰੀਝਾਂ ਲਾ ਕੇ ਹੈ ਨਾ ਕਹਿ ਦਈਏ ਗੱਡੀ ਲਿੱਤੀ ਹੈ ਅਤੇ ਬਾਈ ਸਭ ਤੋਂ ਮੇਨ ਗੱਲ ਹੈ ਨਾ ਇਹ ਕੰਪਲੀਟ ਪੈਕੇਜ ਕਿੰਨੇ ਦਾ ਪੈ ਚੁੱਕਿਆ ਆਪਾਂ ਨੂੰ ਇਹ ਦੱਸੋ ਇਹ ਕੰਪਲੀਟ ਪੈਕੇਜ ਵੀਰੇ ਆਪਾਂ ਨੂੰ ਪੈ ਗਿਆ ਅਪਰੋਕਸੀਮੇਟਲੀ 42 ਤੋਂ 43 ਲੱਖ ਦਾ ਅੱਛਾ ਹਾਂਜੀ ਠੀਕ ਹੈ ਠੀਕ ਹੈ ਸੋ ਇਟਸ ਅ ਬਿਗ ਥਿੰਗ ਗਾਇਜ਼ ਤੁਹਾਨੂੰ ਪਤਾ ਹੀ ਹੈ ਅਤੇ ਬਾਈ ਮੈਨੂੰ ਇੱਕ ਹੋਰ ਦੱਸ ਦਿਓ ਹੈ ਨਾ ਜਿਹੜੀ ਆਪਾਂ ਅਸੈਸਰੀ ਐਡ ਔਨ ਕਰਾਈਏ ਜਦੋਂ ਆਪਾਂ ਡੋਰਸ ਖੋਲਦੇ ਹਾਂ ਹੈ ਨਾ ਅਤੇ ਉਹ ਅਲੱਗ ਤੋਂ ਕਿੰਨੇ ਦੀ ਪੈਂਦੀ ਆ ਉਹ ਵੀਰੇ ਦੇਖੋ ਜਿਹੜੇ ਨੋਰਮਲੀ ਆਉਂਦੇ ਆ ਇਹਦੇ 'ਚ ਠੀਕ ਹੈ ਉਹ ਆਪਾਂ ਪਹਿਲਾਂ ਉੱਥੇ ਛੱਡਤੇ ਸੀਗੇ ਠੀਕ ਹੈ ਆਪਾਂ ਭੁੱਲ ਗਏ ਸੀਗੇ ਮਤਲਬ ਵੀ ਆਪਾਂ ਉਹ ਵੀ ਲੈਣੇ ਆ ਠੀਕ ਹੈ ਠੀਕ ਹੈ ਤੇ ਇਹ ਆਪਣੇ ਐਡ ਔਨ ਹੋਏ ਆ 1,10,000 ਦੇ ਓਕੇ ਜੀ ਮਤਲਬ 1,10,000 ਦੇ ਇਹ ਨੋਰਮਲੀ ਹੈਗੇ ਵੀਰੇ ਇਹਦੇ ਨੀਚੇ ਨਾ ਤੁਸੀਂ ਦੇਖੋਗੇ ਇਹਦੇ ਨੀਚੇ ਮੋਟਰਾਂ ਲੱਗੀਆਂ ਹੋਈਆਂ ਓਕੇ ਓਕੇ ਜੇ ਤੁਸੀਂ ਲੈਫਟ ਸਾਈਡ ਡੋਰ ਖੋਲੋਗੇ ਤਾਂ ਉਹ ਲੈਫਟ ਸਾਈਡ ਦਾ ਹੀ ਨੀਚੇ ਆਊਗਾ ਓਕੇ ਮਤਲਬ ਕਿ ਸਾਰਿਆਂ ਦਾ ਨਹੀਂ ਆਉਂਦਾ ਵੀ ਕਹਿ ਦਈਏ ਵੀ ਪੂਰੀ ਉਹਦਾ ਤੁਸੀਂ ਲੈਫਟ ਸਾਈਡ ਕੋਈ ਵੀ ਡੋਰ ਖੋਲ ਲਓ ਤਾਂ ਉਹ ਨੀਚੇ ਆ ਜਾਏਗਾ ਰਾਈਟ ਸਾਈਡ ਦਾ ਉੱਪਰ ਹੀ ਰਹੇਗਾ ਓਕੇ ਜੇ ਤੁਸੀਂ ਰਾਈਟ ਸਾਈਡ ਦਾ ਖੋਲੋਗੇ ਤਾਂ ਕੱਲਾ ਰਾਈਟ ਸਾਈਡ ਦਾ ਜਾਊਗਾ ਓਕੇ ਓਕੇ ਇਹ ਮਤਲਬ ਪੂਰੇ ਕਹਿ ਦਈਏ ਪੂਰੀ ਐਡਵਾਂਸ ਹੈ ਠੀਕ ਹੈ ਵੀ ਨੈਕਸਟ ਲੈਵਲ ਹੈ ਚਲੋ ਤਾਂ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਇੰਨਾ ਵੈਲਿਊਬਲ ਸਮਾਂ ਕੱਢ ਕੇ ਹੈ ਨਾ ਤੁਸੀਂ ਆਪਣੀ ਗੱਡੀ ਬਾਰੇ ਦੱਸਿਆ ਅਤੇ ਬਹੁਤ ਬਹੁਤ ਮੁਬਾਰਕਾਂ ਵੀ ਅਤੇ ਗਾਇਜ਼ ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਅੱਜ ਦਾ ਵਲੌਗ ਬਹੁਤ ਹੀ ਘੈਂਟ ਲੱਗਿਆ ਹੋਣਾ ਆਉਣ ਵਾਲੇ ਵਲੌਗ ਦੇ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਮਾਈ ਚੈਨਲ ਨੇਮ ਇਜ਼ ਕਿਰਨ ਨੇਸ਼ਨ ਅਤੇ ਮੈਨੂੰ ਇੰਸਟਾ 'ਤੇ ਫੋਲੋ ਕਰਿਓ ਮਾਈ ਇੰਸਟਾਗ੍ਰਾਮ ਨੇਮ ਇਜ਼ ਕਿਰਨਦੀਪ ਰਾਏ ਵਲੌਗਸ ਓਕੇ ਪੀਸ ਆਊਟ